Return Outlook. सब तो पहला साहिब श्री गुरु नानक साहिब जी दे प्रकाश पर्व दियां सारी ही साध संगत नूं तह दिल तों वधाइयां दिंदे हां। जे नानक साहिब दा जन्म इस धरती ते ना होया हुंदा ते सानू ए इलाही बाणी दी दात खौरे मिलनी सी जां नहीं। ए बाणी जो अज साडे जीवन दा मार्गदर्शन हो के मार्गदर्शक हो के साडे जीवन नूं सुखाला बना रही है। दूजा उस परमात्मा दा धन्नवाद करना चाहते हाँ कि पिछले लंबे समय तो एक साल तो भी ज़्यादा लंबे समय तो साडे किसान जो संघर्ष कर रहे सन उन्हां दे संघर्ष नूं भी बूर पैंदा जापदा है। राजे दे दिल विच दया कह लईए जां चलाकी कह लईए किसी भी तरीके नाल जिस काम दे लई संघर्ष हो रहा सी ओह निपरे चढ़दा जापदा है। धन्नवादी हाँ उस परमात्मा दे जिन्हां ने उस निर्दयी राजे दे दिल दे विच घट्टो घट ये अकल बख्शी कि इन्हां काले कानूनां नूं वापस लै लिया जावे। गुरु नानक साहिब दे प्रकाश पुरब दे दिहाड़े ते उन्होंने ये कदम चुकिया है। एक इशारा साफ इहदे विचों दिखता है कि लोकां दीआं वोटां नूं खास करके सिख धर्म नाल संबंध रखदे लोकां दीआं वोटां नूं प्रभावित करन दी कोशिश कीती गई है। साध संगत जी सियाणे हो समझदार हो उम्मीद करदे आं इदां दे झांसियां दे विच नहीं आवोगे। असीं किसी भी खास राजनीतिक धिर दा समर्थन नहीं करते पर जो गल साफ नज़र आई उन्हूं दसण दा अपना फर्ज समझिया ते गल तुहाडे नाल सांझी कर ली। हुण आपां श्री गुरु ग्रंथ साहिब जी दे 350वें अंग दी बाणी दी व्याख्या दी शुरुआत करते हाँ। आसा महला पहला जेता शब्द सुरत धुन तेती जेता रूप काया तेरी। हे प्रभु जगत दे विच जितना भी बोलना ते सुनना है शब्द तो भाव बोलना सुरत तो भाव सुनना धुन तेती भाव ये सारी क्रिया जो है तेरी ही धुन है तेरी ही जीवन रौ है। जगत दे विच चलती हुई बोलन ते सुनन दी क्रिया दे विचों तेरा जीवन झलकदा है। जेता रूप काया तेरी ते जितना भी आकार दिसदा है वह तेरा शरीर है तेरे आपे दा विस्थार है। तू आपे रसना आपे बसना अवर ना दूजा कहे ओ माई। रसना तो भाव रस लैण वाला बसना तो भाव जीवन। हे परमात्मा तू आप ही सारे जीवां दे विच व्यापक हो के रस लैण वाला है तू आप ही सारे जीवां दे विच वसदी जिंदगी है। हे मेरी माँ परमात्मा तो बिना कोई होर दूजी हस्ती नहीं जिस दे बाबत ये गल कही जा सके। साहिब मेरा एको है गुरु जी कहिंदे कि मेरा मालक मेरा खसम ते सिर्फ एको एक ओ परमात्मा है। एको है भाई एको है रहाओ ओ परमात्मा एको ही है उस वर्गा होर कोई नहीं दूजा कोई भी नहीं है। आपे मारे आपे छोड़ै आपे लेवै ते आपे वेखै आपे विकसै आपे नदर करे। ओ परमात्मा आप ही सब जीवां नूं मारदा है आप ही बचा भी लैंदा है रख भी लैंदा है आप ही जिंद देंदा भी है ते आप ही जिंद लैंदा भी है। आप ही जीवां दी सांभ संभाल करदा है सांभ संभाल करके आप ही खुश भी हो लैंदा है आप ही सबना दे उपर मेहर भरी नज़र करता है। जो किश करना सो कर रहा अवर ना करना जाई। जगत दे विच जो कुछ वरत रहा है प्रभु आप ही कर रहा है। प्रभु तो आकी हो के किसी होर जीव पासों कुछ कीता नहीं जा सकता। जो कुछ भी वापर रहा है सब परमात्मा दी रजा अधीन ही वापर रहा है। असी अज दी वीडियो दी शुरुआत दे विच किसानां दे संघर्ष दी गल कीती। संघर्ष भी परमात्मा दी रजा अधीन चल रहा है। राजे दे दिल विच निर्दयी पुणा भी उहदी रजा अधीन ही सी ते जे हुण थोड़ी जिही दया आई है वह भी उहदी रजा अधीन ही है। जो किश करना सो कर रहा जो कुछ भी हो रहा है वह परमात्मा आप ही कर रहा है। अवर ना करना जाई परमात्मा दी रजा तो बिना कोई भी जीव कुछ नहीं कर सकता। जैसा वरतै
तैसो कही है सब तेरी बड़ियाई। जिहो जिही कार प्रभु करदा है ओहो जिहा उसका नाम पै जाता है। अक्सर जो मनुख हैं कुछ चंगा वरतदा देख के परमात्मा की सिफत सलाह भी कर लेंदे हैं, कुछ माड़ा वरतदा देख के परमात्मा उलांभे भी दे देंदे हैं, चंगे समय के चंगा भी कह लेंदे हैं, माड़े समय के माड़ा भी कह लेंदे हैं। जिहो जिहा कुछ वरतारा जगत के वापर रहा है ओहो जिहा परमात्मा का नाम लोग पा देंदे हैं। पर गुरु जी कहते सब तेरी वड़ियाई, ये जो कुछ दिस रहा है सब परमात्मा जी तुहाडी ही बजुर्गी का प्रकाश है। कल कलवाली माया मद मीठा मन मतवाला पीवत रहा। कल कलयुगी सुभाव कल वाली शराब वेचण वाली नूं कहा जाता है। गुरु जी कहिंदे जिवें एक शराब वेचण वाली है उसके पास शराब है, शराबी आ के नित उत्थे शराब पींदे हन, तिवें ही जगत दे विच कलयुगी सुभा है। इस सुभा दे कोल है माया, ये माया मिठी लगती है ते जीवां दा मन इस माया दे विच मस्त हो रहा है। आपे रूप करे बहु भांति नानक बपुड़ा एव कहै। ये भांत भांत दे रूप जो हन प्रभु आप ही बना रहा है, भावें ये गल अलौकिक ही जापती होवे पर गुरु जी कहिंदे हर चंगे मंदे दे विच उस परमात्मा नूं व्यापक वेख के विचारा नानक यही आख सकता है। कहण तो भाव यह है कि अजिहा नहीं कि सिर्फ चंगियां दे विच ही परमात्मा वसदा है, माड़ियां दे विच भी उसे एक ही परमात्मा का वास है। किसी नूं चंगे किसी नूं माड़े बना लेना यह उस परमात्मा का चोज है, उदा खेल तमाशा रचिया होया है। असा महला पहला वाजा मत पखावज पाओ होए आनंद सदा मन चाओ। जिस मनुख ने श्रेष्ठ बुद्धि वाजा बनाया है प्रभु प्यार नूं जोड़ी जानी के तबला बनाया है, इन्हों साजा के वजन नाल श्रेष्ठ बुद्धि ते प्रभु प्यार की बरकत नाल उसके अंदर सदा आनंद बनिया रहिंदा है। होए आनंद सदा मन चाओ, मन दे विच सदा उत्साह बनिया रहिंदा है। एहा भगत एहो तप ताओ, गुरु जी कहिंदे असली भगती ते महान तप यही है कि अपनी बुद्धि नूं श्रेष्ठ करो, प्रभु दे नाल प्यार करो। इत रंग नाचो रख रख पाओ, इस आत्मक आनंद विच टिके रह के सदा जीवन रस्ते उत्ते तुरो। बस ये नाच नाचो, रासां दे विच नाच नाच के उसनूं कृष्ण भगती समझना भुलेखा है, भाव कि अपने मन की खुशी दे लई नचना ते उन्हों भगती समझना भुलेखा है। परमात्मा की खुशी दे लई नचिए ते ओ असल भगती है। पूरे ताल जाना सलाह होर नचना खुशियां मन माह। रहाओ जो मनुख परमात्मा की सिफत सलाह करनी जानता है, जाना सलाह पूरे ताल, वो जीवन नाच विच ताल सिर नचता है, जीवन दिया सही लीहां ते तुरता है। होर होर जो नाच हन ये निरियां मन दिया खुशियां हन, जिवें आपां पहला कहा कि मन दे चाओ हन, भगती नहीं है। अपने मन दे रस नूं लैण दे लई नच के अपने मन दे विच रस लैण दे लई जो नचना है वह भगती नहीं है, वह मन दे चा लई मन दी खुशी लई नचना है। परमात्मा दे प्रेम दे विच पै के नचना उस परमात्मा दी भगती है। फिर उस नाच दे विचो तुहानू आनंद आवे भावें ना आवे, जो नचण दा जो आनंद है वह आना जरूरी नहीं। प्रभु की भगती दे विच होके जद असी नचते हाँ तो नचण दे समय जो असी नचण दा आनंद माणदे हाँ असी वह आनंद नहीं बल्कि परमात्मा दे नाल जुड़न दा आनंद माणदे हाँ। साढ़े दिल च खुशी तद भी हुंदी है, ये नहीं है कि परमात्मा भगती दे विच नचना तो असी खुश नहीं होना, नहीं, खुशी तद भी हुंदी है पर वह खुशी नचण दी नहीं हुंदी, वह खुशी प्रभु दे नाल मिलाप दी हुंदी है। सत संतोख वज्जै दुई ताल पैरी वाजा सदा निहाल। राग नाद नहीं दूजा पाओ, इत रंग नाचो रख रख पाओ। खलकत दी सेवा
ਜਾਣੀ ਸੱਤ ਅਤੇ ਸੰਤੋਖ ਵਾਲਾ ਜੀਵਨ, ਇਹ ਦੋਵੇਂ ਛੈਣੇ ਵੱਜਣ। ਸਦਾ ਖਿੜੇ ਮੱਥੇ ਰਹਿਣਾ, ਸਦਾ ਨਿਹਾਲ ਰਹਿਣਾ, ਇਹ ਪੈਰਾਂ ਦੇ ਵਿੱਚ ਘੁੰਗਰੂ ਹੋਵਣ। ਰਾਗ ਨਾਦ ਨਹੀਂ ਦੂਜਾ ਭਾਉ, ਪਰਮਾਤਮਾ ਦੇ ਪਿਆਰ ਤੋਂ ਬਿਨਾਂ ਕੋਈ ਹੋਰ ਲਗਨ ਨਾ ਹੋਣੀ। ਇਹ ਹਰ ਵੇਲੇ ਅੰਦਰ ਰਾਗ ਤੇ ਅਲਾਪ ਹੁੰਦਾ ਰਹੇ ਤਾਂ ਇਸ ਆਤਮਕ ਆਨੰਦ ਵਿੱਚ ਟਿਕੋ, ਇਸ ਜੀਵਨ ਰਸਤੇ ਤੁਰੋ, ਬਸ ਇਹੀ ਨਾਚ ਨੱਚੋ। ਇਸ ਤਰ੍ਹਾਂ ਦੇ ਜੀਵਨ ਦਾ ਆਤਮਕ ਹੁਲਾਰਾ ਮਾਣ, ਇਤ ਰੰਗ ਨਾਚੋ, ਰੱਖ ਰੱਖ ਪਾਓ। ਭਉ ਫੇਰੀ ਹੋਵੇ ਮਨ ਚੀਤ, ਬਹਿੰਦਿਆਂ ਉੱਠਦਿਆਂ ਨੀਤਾ ਨੀਤ। ਇਹ ਜੋ ਪੂਰਾ ਸ਼ਬਦ ਹੈ, ਇਹਦੇ ਵਿੱਚ ਇੱਕ ਖਾਸ ਕਿਸਮ ਦੀ ਭਗਤੀ ਦਾ ਤੁਲਨਾਤਮਕ ਪ੍ਰਤੀਬਿੰਬ ਸਿਰਜਿਆ ਜਾ ਰਿਹਾ ਹੈ। ਉਹ ਭਗਤੀ ਜਿਹਦੇ ਵਿੱਚ ਕਿ ਨਾਚ ਕੀਤਾ ਜਾਂਦਾ ਹੈ, ਨਾਚ ਕਰਨ ਵਾਲਾ ਇਨਸਾਨ ਵੱਖ ਵੱਖ ਤਰ੍ਹਾਂ ਦੇ ਸ਼ਿੰਗਾਰ ਲਾਉਂਦਾ ਹੈ, ਜਾਣੀ ਘੁੰਗਰੂ ਪਾ ਲੈਂਦਾ ਹੈ। ਉੱਥੇ ਵੱਖ ਵੱਖ ਤਰ੍ਹਾਂ ਦੇ ਸਾਜ਼ ਰੱਖੇ ਹੁੰਦੇ ਹਨ, ਤਬਲਾ, ਛੈਣੇ ਆਦਿਕ ਰਾਗ ਵੱਜ ਰਹੇ ਹੁੰਦੇ ਹਨ। ਨਾਚ ਕਰਨ ਵਾਲਾ ਕਈ ਤਰ੍ਹਾਂ ਦੇ ਜੋ ਨਾਚ ਦੇ ਸਟੈਪ ਹਨ ਉਹ ਵੀ ਕਰਦਾ ਹੈ, ਕਦੇ ਘੁੰਮ ਜਾਣਾ, ਕਦੇ ਲੇਟ ਕੇ ਡਾਂਸ ਕਰਨਾ, ਨਾਚ ਕਰਨਾ ਆਦਿ। ਉਹਨਾਂ ਦੇ ਵਿੱਚੋਂ ਇੱਕ ਦਾ ਜ਼ਿਕਰ ਇੱਥੇ ਇਹਨਾਂ ਪੰਕਤੀਆਂ ਦੇ ਵਿੱਚ ਹੋ ਰਿਹਾ ਹੈ। ਭਉ ਫੇਰੀ ਹੋਵੇ ਮਨ ਚੀਤ, ਬਹਿੰਦਿਆਂ ਉੱਠਦਿਆਂ ਨੀਤਾ ਨੀਤ। ਅਤੇ ਜੋ ਲੇਟਣ ਵਾਲੀ ਹੈ ਉਹ ਅਗਲੀਆਂ ਪੰਕਤੀਆਂ, ਲੇਟਣ ਲੇਟ ਜਾਣਾ ਤਨ ਸਵਾਹ, ਇਤ ਰੰਗ ਨਾਚੋ, ਰੱਖ ਰੱਖ ਪਾਓ। ਭਉ ਫੇਰੀ ਤੋਂ ਭਾਵ ਜੋ ਭੁਆਟਣੀ, ਜੋ ਘੁੰਮਣਾ ਹੁੰਦਾ ਹੈ। ਗੁਰੂ ਜੀ ਕਹਿੰਦੇ, ਉੱਠਦਿਆਂ ਬੈਠਦਿਆਂ ਸਦਾ ਹਰ ਵੇਲੇ ਪ੍ਰਭੂ ਦਾ ਡਰ ਅਦਬ ਮਨ ਚਿੱਤ ਵਿੱਚ ਜੇ ਟਿਕਿਆ ਰਹੇ ਤਾਂ ਨਾਚ ਦੀ ਇਹ ਭੁਆਟਣੀ ਹੀ ਸਮਝੋ। ਲੇਟਣ ਲੇਟ ਜਾਣਾ ਤਨ ਸਵਾਹ, ਆਪਣਾ ਜੋ ਸਰੀਰ ਹੈ ਇਹਨੂੰ ਸਵਾਹ ਸਮਝ ਲੈਣਾ, ਇਹਨੂੰ ਨਾਸਵੰਤ ਸਮਝ ਲੈਣਾ, ਇਹ ਲੇਟ ਕੇ ਕੀਤਾ ਜਾਣ ਵਾਲਾ ਨ੍ਰਿਤ ਸਮਝੋ। ਇਤ ਰੰਗ ਨਾਚੋ, ਰੱਖ ਰੱਖ ਪਾਓ, ਇਹ ਜੀਵਨ ਜੀਵੋ, ਬਸ ਇਹ ਨਾਚ ਨੱਚੋ। ਸਿੱਖ ਸਵਾ ਦੀਖਿਆ ਕਾ ਭਾਉ, ਗੁਰਮੁਖ ਸੁਣਨਾ ਸਾਚਾ ਨਾਉ। ਸਤਸੰਗ ਦੇ ਵਿੱਚ ਰਹਿ ਕੇ ਗੁਰੂ ਦੇ ਉਪਦੇਸ਼ ਦਾ ਪਿਆਰ ਆਪਣੇ ਅੰਦਰ ਪੈਦਾ ਕਰਨਾ, ਗੁਰੂ ਦੇ ਸਨਮੁਖ ਰਹਿ ਕੇ ਪਰਮਾਤਮਾ ਦਾ ਅਟੱਲ ਨਾਮ ਸੁਣਦੇ ਰਹਿਣ। ਨਾਨਕ ਆਖਣ ਵੇਰਾ ਵੇਰ, ਇਤ ਰੰਗ ਨਾਚੋ, ਰੱਖ ਰੱਖ ਪੈਰ। ਪਰਮਾਤਮਾ ਦਾ ਨਾਮ ਮੁੜ ਮੁੜ ਜਪਣਾ, ਇਸ ਰੰਗ ਵਿੱਚ ਹੇ ਨਾਨਕ ਟਿਕੋ, ਇਸ ਜੀਵਨ ਰਸਤੇ ਵਿੱਚ ਪੈਰ ਧਰੋ, ਬਸ ਇਹ ਨਾਚ ਨੱਚੋ, ਜੀਵਨ ਆਨੰਦ ਮਾਣ। ਆਸਾ ਮਹਿਲਾ ਪਹਿਲਾ, ਪੌਣ ਉਪਾਏ ਧਰੀ ਸਭ ਧਰਤੀ, ਜਲ ਅਗਨੀ ਕਾ ਬੰਧ ਕੀਆ। ਉਸ ਪਰਮਾਤਮਾ ਨੇ ਹਵਾ ਬਣਾਈ, ਸਾਰੀ ਧਰਤੀ ਸਾਜੀ, ਪਾਣੀ ਅੱਗ ਦਾ ਮੇਲ ਕੀਤਾ। ਮੇਲ ਕੀਤਾ ਤੋਂ ਭਾਵ ਕਿ ਇਹ ਵਿਰੋਧੀ ਤੱਤਾਂ ਦਾ ਨਿਰਮਾਣ ਕੀਤਾ। ਪਾਣੀ ਹੈ ਅਤੇ ਅੱਗ ਹੈ, ਇਹ ਦੋਨੋਂ ਇੱਕ ਦੂਜੇ ਦੇ ਵਿਰੋਧੀ ਨੇ। ਅੱਗ ਪਾਣੀ ਨੂੰ ਸੁਕਾ ਸਕਦੀ ਹੈ, ਪਾਣੀ ਅੱਗ ਨੂੰ ਬੁਝਾ ਸਕਦਾ ਹੈ। ਚੰਗਾ ਹੈ ਅਤੇ ਬੁਰਾ ਵੀ ਹੈ, ਜਗਤ ਦੇ ਵਿੱਚ ਤੱਤਾ ਹੈ ਅਤੇ ਠੰਡਾ ਵੀ ਹੈ। ਇਹ ਜੋ ਵਿਰੋਧੀ ਤੱਤ ਨੇ, ਇਹ ਸਭ ਉਸ ਪਰਮਾਤਮਾ ਨੇ ਹੀ ਸਿਰਜੇ ਨੇ। ਜਲ ਅਗਨੀ ਕਾ ਬੰਧ ਕੀਆ, ਅੰਦੁਲੇ ਦਹਿ ਸਿਰ ਮੁੰਡ ਕਟਾਇਆ, ਰਾਵਣ ਮਾਰ ਕਿਆ ਵੱਡਾ ਭਇ। ਇਸ ਪੰਕਤੀ ਨੂੰ ਸਮਝਣ ਦੇ ਲਈ ਇਤਿਹਾਸ ਵੱਲ ਜੇ ਅਸੀਂ ਝਾਤੀ ਮਾਰੀਏ ਥੋੜ੍ਹੀ ਜਿਹੀ, ਰਾਮ ਨੂੰ ਭਗਵਾਨ ਮੰਨਿਆ ਜਾਂਦਾ ਹੈ ਹਿੰਦੂ ਮਤ ਦੇ ਵਿੱਚ। ਰਾਮ ਦੀਆਂ ਕਾਰਗੁਜ਼ਾਰੀਆਂ ਦੇ ਵਿੱਚੋਂ ਜੇ ਦੇਖਿਆ ਜਾਏ ਤੇ ਰਾਵਣ ਨੂੰ ਮਾਰਨਾ ਕਹਿ ਸਕਦੇ ਹਾਂ ਕਿ ਉਹਦੀ ਸਭ ਤੋਂ ਵੱਡੀ ਕਾਰਗੁਜ਼ਾਰੀ ਸੀ। ਇਸ ਗੱਲ ਤੇ ਗੁਰੂ ਜੀ ਨੇ ਕਟਾਕਸ਼ ਕੀਤਾ ਹੈ ਕਿ ਰਾਵਣ ਨੂੰ ਮਾਰਨਾ ਹੀ ਪਰਮਾਤਮਾ ਦਾ, ਕਿਉਂਕਿ ਭਗਵਾਨ ਪਰਮਾਤਮਾ ਰਾਮ ਨੂੰ ਪਰਮਾਤਮਾ ਹੀ ਮੰਨਿਆ ਜਾਂਦਾ ਹੈ, ਕਿ ਕੀ ਰਾਵਣ ਨੂੰ ਮਾਰਨਾ ਹੀ ਪਰਮਾਤਮਾ ਦਾ ਸਭ ਤੋਂ ਵੱਡਾ ਕਾਰਜ ਹੋ ਸਕਦਾ। ਉਹ ਪਰਮਾਤਮਾ ਜਿਹਨੇ ਹਵਾ, ਧਰਤੀ, ਪਾਣੀ, ਅਗਨੀ ਆਦਿਕ ਤੇ ਹੋਰ ਅਨੇਕਾਂ ਹੀ ਤੱਤ ਇੰਨੀ ਵੱਡੀ ਸ੍ਰਿਸ਼ਟੀ ਸਾਜੀ ਹੈ, ਉਸ ਪਰਮਾਤਮਾ ਨੂੰ ਜੇ ਅਸੀਂ ਕਹੀਏ ਕਿ ਉਹਨੇ ਰਾਵਣ ਨੂੰ ਮਾਰਿਆ ਹੈ, ਇਹ ਉਹਦੀ ਵਡਿਆਈ ਹੈ, ਤਾਂ ਕੀ ਇਹ ਇਨਸਾਫ ਹੋਵੇਗਾ? ਇਸ ਪ੍ਰਕਾਰ ਦਾ ਜੋ ਭਾਵ ਹੈ ਇਸ ਪੰਕਤੀ ਦੇ ਵਿੱਚੋਂ ਨਿਕਲ ਕੇ ਆਉਂਦਾ ਹੈ, ਅੰਦਲੇ ਦਹਿ ਸਿਰ ਮੁੰਡ ਕਟਾਇਆ, ਰਾਵਣ ਮਾਰ ਕਿਆ ਵੱਡਾ ਭਇਆ। ਰਚਨਹਾਰ ਪ੍ਰਭੂ ਦੀ ਇਹ ਅਸਚਰਜ ਲੀਲਾ ਹੈ, ਜਿਸ ਤੋਂ ਦਿਸਦਾ ਹੈ ਕਿ ਉਹ ਬੇਅੰਤ ਵੱਡੀਆਂ ਤਾਕਤਾਂ ਵਾਲਾ ਹੈ। ਇਹ ਵੱਡੀਆਂ ਤਾਕਤਾਂ ਜੋ ਪਹਿਲੀ ਪੰਕਤੀ ਦੇ ਵਿੱਚ ਅਸੀਂ ਦੇਖ ਲਈਆਂ, ਪਰ ਉਸਦੀ ਇਹ ਵਡਿਆਈ ਭੁੱਲ ਕੇ ਨਿਰਾ ਰਾਵਣ ਦੇ ਮਾਰਨ ਵਿੱਚ ਹੀ ਉਸਦੀ ਵਡਿਆਈ ਸਮਝਣੀ ਭੁੱਲ ਹੈ। ਰਾਵਣ 'ਤੇ
ਅਕਲ ਦਾ ਅੰਨਾ ਸੀ ਉਹਨੇ ਆਪਣੀ ਮੌਤ ਆਪ ਹੀ ਸਹੇੜ ਲਈ। ਪਰਮਾਤਮਾ ਨਿਰਾ ਉਸ ਮੂਰਖ ਨੂੰ ਮਾਰ ਕੇ ਹੀ ਵੱਡਾ ਨਹੀਂ ਹੋ ਗਿਆ, ਉਸ ਮੂਰਖ ਅਕਲ ਦੇ ਅੰਨੇ ਰਾਵਣ ਨੂੰ ਮਾਰਨਾ ਹੀ ਪਰਮਾਤਮਾ ਦੀ ਇੱਕੋ ਇੱਕ ਵਡਿਆਈ ਨਹੀਂ ਹੈ। ਪਰਮਾਤਮਾ ਨੇ ਇਹ ਇੰਨੀ ਵੱਡੀ ਸ੍ਰਿਸ਼ਟੀ ਜੋ ਉਪਾਈ ਹੈ, ਬਣਾਈ ਹੈ, ਇਹ ਉਹਦੇ ਨਾਲੋਂ ਕਿਤੇ ਵਧੀਕ ਵੱਡੀ ਵਡਿਆਈ ਉਸ ਪਰਮਾਤਮਾ ਦੀ ਬਣਦੀ ਹੈ, ਕਿਤੇ ਵਧੀਕ, ਕਿਤੇ ਬੇਅੰਤ ਤਾਕਤ ਹੈ ਇਸ ਸ੍ਰਿਸ਼ਟੀ ਨੂੰ ਰਚਣ ਦੇ ਵਿੱਚ। ਕਿਆ ਉਪਮਾ ਤੇਰੀ ਆਖੀ ਜਾਏ, ਤੂੰ ਸਰਬੇ ਪੂਰ ਰਹਿਆ ਲਿਵਲਾਏ ਰਹਾਓ। ਗੁਰੂ ਜੀ ਕਹਿੰਦੇ ਕਿ ਹੇ ਪਰਮਾਤਮਾ, ਤੇਰੀ ਕੀ ਹੀ ਵਡਿਆਈ ਕੀਤੀ ਜਾਵੇ, ਭਾਵ ਕਿ ਤੇਰੀ ਵਡਿਆਈ ਅਸੀਂ ਕਰ ਹੀ ਨਹੀਂ ਸਕਦੇ, ਸ਼ਬਦਾਂ ਦੇ ਵਿੱਚ ਤੇਰੀ ਵਡਿਆਈ ਬਿਆਨ ਹੋ ਹੀ ਨਹੀਂ ਸਕਦੀ, ਤੂੰ ਤੇ ਸਭਨਾਂ ਦੇ ਵਿੱਚ ਵਿਆਪਕ ਹੈ, ਮੌਜੂਦ ਹੈ। ਜੀ ਉਪਾਏ ਜੁਗਤ ਹੱਥ ਕੀਨੀ, ਕਾਲੀ ਨੱਥ ਕਿਆ ਵੱਡਾ ਭਇਆ, ਕਿਸ ਤੂੰ ਪੁਰਖ ਜੋਰੂ ਕੌਣ ਕਹੀਐ, ਸਰਬ ਨਿਰੰਤਰ ਰਵ ਰਹਿਆ। ਰਾਮ ਜੀ ਤੋਂ ਬਾਅਦ ਇਹਨਾਂ ਪੰਕਤੀਆਂ ਦੇ ਵਿੱਚ ਹੁਣ ਕ੍ਰਿਸ਼ਨ ਜੀ ਦੀ ਗੱਲ ਹੋ ਰਹੀ ਹੈ। ਪੁਰਾਣਾਂ ਦੇ ਵਿੱਚ ਬਿਆਨ ਇੱਕ ਕਥਾ ਦੇ ਅਨੁਸਾਰ ਕ੍ਰਿਸ਼ਨ ਜੀ ਨੇ ਕਾਲੀ ਨਾਗ ਨੂੰ ਨੱਥ ਪਾਈ ਸੀ, ਆਪਣੇ ਵਸ ਦੇ ਵਿੱਚ ਕਰ ਲਿਆ ਸੀ। ਗੁਰੂ ਜੀ ਕਹਿੰਦੇ ਜੀ ਉਪਾਏ ਜੁਗਤ ਹੱਥ ਕੀਨੀ, ਕਿ ਹੇ ਪਰਮਾਤਮਾ, ਸ੍ਰਿਸ਼ਟੀ ਦੇ ਸਾਰੇ ਜੀਵ ਪੈਦਾ ਕਰਕੇ ਸਭਨਾਂ ਦੀ ਜੀਵਨ ਜੁਗਤ ਤੂੰ ਆਪਣੇ ਹੱਥ ਵਿੱਚ ਰੱਖੀ ਹੋਈ ਹੈ। ਜੀਵਨ ਜੁਗਤ ਹੱਥ ਦੇ ਵਿੱਚ ਰੱਖਣਾ ਭਾਵ ਸਾਰੇ ਹੀ ਜੀਵ ਪਰਮਾਤਮਾ ਤੂੰ ਨੱਥੇ ਹੋਏ ਨੇ, ਤੇਰੇ ਹੁਕਮ ਦੇ ਬੱਝੇ ਨੇ, ਤੇਰੇ ਹੁਕਮ ਤੋਂ ਬਿਨਾਂ ਜੀਵ ਕੁਝ ਵੀ ਨਹੀਂ ਕਰ ਸਕਦੇ। ਤਾਂ ਫੇਰ ਨਿਰਾ ਕਾਲੀ ਨਾਗ ਨੂੰ ਨੱਥ ਕੇ ਤੂੰ ਵੱਡਾ ਨਹੀਂ ਹੋ ਗਿਆ, ਭਾਵ ਕਿ ਪਰਮਾਤਮਾ ਦੀ ਵਡਿਆਈ ਨੂੰ ਸਿਰਫ ਇਸ ਗੱਲ ਤੱਕ ਸੀਮਿਤ ਨਹੀਂ ਕੀਤਾ ਜਾ ਸਕਦਾ ਕਿ ਉਹਨੇ ਕਾਲੀ ਨਾਮ ਦੇ ਨਾਗ ਨੂੰ ਨੱਥਿਆ ਸੀ। ਪਰਮਾਤਮਾ ਨੇ ਤੇ ਸਾਰੀ ਸ੍ਰਿਸ਼ਟੀ ਦੇ ਸਾਰੇ ਹੀ ਜੀਵ ਨੱਥੇ ਹੋਏ ਨੇ, ਉਹਦੀ ਵਡਿਆਈ ਤੇ ਸਿਰਫ ਕਾਲੀ ਨਾਗ ਨੂੰ ਨੱਥਣ ਤੋਂ ਕਿਤੇ ਜ਼ਿਆਦਾ ਹੈ। ਅਤੇ ਅਗਲੀ ਪੰਕਤੀ, ਕਿਸ ਤੂੰ ਪੁਰਖ ਜੋਰੂ ਕੌਣ ਕਹੀਐ, ਕ੍ਰਿਸ਼ਨ ਜੀ ਨੂੰ, ਰਾਧਾ ਦਾ ਪਤੀ ਅਤੇ ਰਾਧਾ ਨੂੰ ਕ੍ਰਿਸ਼ਨ ਜੀ ਦੀ ਇਸਤਰੀ ਜਾਂ ਪਤਨੀ ਕਿਹਾ ਜਾਂਦਾ ਹੈ ਅਤੇ ਕ੍ਰਿਸ਼ਨ ਜੀ ਨੂੰ ਭਗਵਾਨ ਮੰਨਿਆ ਜਾਂਦਾ ਹੈ, ਪਰ ਗੁਰੂ ਜੀ ਕਹਿੰਦੇ ਕਿਸ ਤੂੰ ਪੁਰਖ ਜੋਰੂ ਕੌਣ ਕਹੀਐ, ਕਿ ਹੇ ਪਰਮਾਤਮਾ, ਤੂੰ ਕਿਸ ਇਸਤਰੀ ਦਾ ਤੇ ਪਤੀ ਹੈ ਅਤੇ ਕਿਹੜੀ ਇਸਤਰੀ ਨੂੰ ਅਸੀਂ ਤੇਰੀ ਜੋਰੂ, ਤੇਰੀ ਪਤਨੀ ਕਹੀਏ, ਭਾਵ ਕਿ ਨਾ ਤੂੰ ਕਿਸੇ ਖਾਸ ਇਸਤਰੀ ਦਾ ਖਸਮ ਹੈ, ਨਾ ਕੋਈ ਖਾਸ ਇਸਤਰੀ ਤੇਰੀ ਪਤਨੀ ਹੈ, ਸਰਬ ਨਿਰੰਤਰ ਰਵ ਰਹਿਆ, ਤੂੰ ਤੇ ਸਾਰੇ ਹੀ ਜੀਵਾਂ ਦੇ ਵਿੱਚ ਨਿਰੰਤਰ ਵਸਿਆ ਹੋਇਆ ਹੈ। ਨਾਲ ਕੁਟੰਬ ਸਾਥ ਵਰਦਾਤਾ, ਬ੍ਰਹਮਾ ਭਾਲਣ ਸ੍ਰਿਸ਼ਟ ਗਿਆ। ਅਤੇ ਅਗਲੀ ਕਹਾਣੀ ਜਿਹਦੇ ਵਿੱਚ ਕਿ ਬ੍ਰਹਮਾ ਅਤੇ ਵਿਸ਼ਨੂੰ ਦਾ ਜ਼ਿਕਰ ਹੈ, ਨਾਲ ਦੀ ਨਾਲ ਹੀ ਕ੍ਰਿਸ਼ਨ ਜੀ ਦਾ ਜ਼ਿਕਰ ਵੀ ਹੈ। ਉਹ ਆਗੈ ਅੰਤ ਨਾ ਪਾਇਓ ਤਾਂ ਕਾ ਕੰਸ ਛੇਦ ਕਿਆ ਵੱਡਾ ਭਇਆ, ਜੋ ਕੰਸ ਨੂੰ ਛੇਦਣ ਵਾਲੀ, ਕੰਸ ਨੂੰ ਮਾਰਨ ਵਾਲੀ ਘਟਨਾ ਹੈ, ਕ੍ਰਿਸ਼ਨ ਜੀ ਨਾਲ ਸੰਬੰਧਿਤ ਹੈ। ਨਾਲ ਕੁਟੰਬ ਸਾਥ ਵਰਦਾਤਾ, ਵਰਦਾਤਾ ਤੋਂ ਭਾਵ ਵਿਸ਼ਨੂੰ। ਕਹਿੰਦੇ ਹਨ ਕਿ ਜਿਹੜਾ ਬ੍ਰਹਮਾ ਕੌਲ ਦੀ ਨਾਲ ਵਿੱਚੋਂ ਜੰਮਿਆ ਸੀ, ਵਿਸ਼ਨੂੰ ਉਸਦਾ ਹਮਾਇਤੀ ਸੀ, ਉਹ ਬ੍ਰਹਮਾ ਪਰਮਾਤਮਾ ਦੀ ਕੁਦਰਤ ਦਾ ਅੰਤ ਲੱਭਣ ਵਾਸਤੇ ਗਿਆ, ਬ੍ਰਹਮਾ ਭਾਲਣ ਸ੍ਰਿਸ਼ਟ ਗਿਆ। ਆਗੈ ਅੰਤ ਨਾ ਪਾਇਓ ਤਾਕਾ, ਪਰ ਪਰਮਾਤਮਾ ਦੀ ਬਣਾਈ ਹੋਈ ਇਸ ਸ੍ਰਿਸ਼ਟੀ ਦਾ ਅੰਤ ਲੱਭ ਨਹੀਂ ਸਕਿਆ, ਉਸ ਨਾਲ ਦੇ ਵਿੱਚ ਹੀ ਭਟਕਦਾ ਰਿਹਾ। ਪਰਮਾਤਮਾ ਦੀ ਇਹ ਜੋ ਸ੍ਰਿਸ਼ਟੀ ਹੈ, ਜੋ ਇੰਨੀ ਵੱਡੀ ਹੈ, ਜਿਹਦਾ ਅੰਤ ਬ੍ਰਹਮਾ ਵੀ ਪਾ ਨਹੀਂ ਸਕਿਆ, ਇੰਨੀ ਵੱਡੀ ਸ੍ਰਿਸ਼ਟੀ ਨੂੰ ਰਚਨ ਵਾਲੇ ਪਰਮਾਤਮਾ ਦੀ ਵਡਿਆਈ ਸਿਰਫ ਇਸ ਗੱਲ ਤੱਕ ਤੇ ਸੀਮਿਤ ਨਹੀਂ ਕੀਤੀ ਜਾ ਸਕਦੀ, ਕੰਸ ਛੇਦ ਕਿਆ ਵੱਡਾ ਭਇਆ, ਕਿ ਉਹਨੇ ਕੰਸ ਨੂੰ ਮਾਰਿਆ ਸੀ। ਜਿਸ ਪਰਮਾਤਮਾ ਨੇ ਇੰਨੀ ਵੱਡੀ ਸ੍ਰਿਸ਼ਟੀ ਰਚ ਦਿੱਤੀ, ਕੰਸ ਨੂੰ ਮਾਰਨਾ ਤੇ ਉਹਦੇ ਲਈ ਬੜੀ ਸਧਾਰਨ ਜਿਹੀ ਗੱਲ ਹੋਈ। ਰਤਨ ਉਪਾਏ ਧਰੇ ਖੀਰ ਮਥਿਆ, ਹੋਰ ਪਖਲਾਏ ਜੇ ਅਸੀਂ ਕੀਆ। ਤੇ ਅਗਲੀ ਕਹਾਣੀ ਉਹ ਜਿਸ ਦੇ ਵਿੱਚ ਕਿ ਦੇਵਤਿਆਂ ਤੇ ਦੈਂਤਾਂ ਦੇ ਵਿੱਚ ਯੁੱਧ ਹੁੰਦਾ ਹੈ, ਰਤਨਾਂ ਨੂੰ ਲੈ ਕੇ। ਦੇਵਤੇ ਤੇ ਦੈਂਤ ਰਲ ਕੇ ਸਮੁੰਦਰ ਨੂੰ ਰਿੜਕਦੇ ਨੇ, ਉਹਦੇ ਵਿੱਚੋਂ 14 ਰਤਨ ਕੱਢਦੇ ਨੇ, ਵੰਡਣ ਦੇ ਵੇਲੇ ਉਹਨਾਂ ਦੇ ਵਿੱਚ ਝਗੜਾ ਪੈ ਜਾਂਦਾ ਹੈ,
ਤੇ ਇਹ ਮੰਨਿਆ ਜਾਂਦਾ ਹੈ ਕਿ ਵਿਸ਼ਨੂੰ ਜਿਸ ਨੂੰ ਕਿ ਭਗਵਾਨ ਮੰਨਿਆ ਜਾਂਦਾ ਹੈ ਉਹ ਆ ਕੇ ਉਹਨਾਂ ਦੇ ਝਗੜੇ ਦੀ ਨਿਵਰਤੀ ਕਰਵਾਉਂਦਾ ਹੈ, ਇੱਕ ਇੱਕ ਕਰਕੇ ਰਤਨਾਂ ਨੂੰ ਵੰਡ ਦਿੰਦਾ ਹੈ, ਝਗੜਾ ਨਿਬੇੜ ਦਿੰਦਾ ਹੈ। ਰਤਨ ਉਪਾਏ ਧਰੇ ਖੀਰ ਮੱਥਿਆ ਹੋਰ ਪਖਲਾਏ ਜੇ ਅਸੀਂ ਕੀਆ ਤੋਂ ਭਾਵ ਕੇ ਜੋ ਦੈਂਤ ਆਦਿਕ ਸਨ ਉਹ ਕ੍ਰੋਧ ਦੇ ਵਿੱਚ ਆ ਕੇ ਬੋਲਣ ਲੱਗੇ ਸੀ ਕਿ ਅਸੀਂ ਸਮੁੰਦਰ ਦੇ ਵਿੱਚੋਂ ਰਤਨ ਕੱਢੇ ਨੇ। ਇਹ ਜੋ ਝਗੜਾ ਹੋਇਆ ਸੀ ਉਸ ਝਗੜੇ ਦੀ ਸ਼ੁਰੂਆਤ ਹੈ ਨਾ ਕਿ ਅਸੀਂ ਜੋ ਹਨ ਰਤਨ ਕੱਢੇ ਨੇ, ਦੇਵਤੇ ਕਹਿੰਦੇ ਕਿ ਅਸੀਂ ਕੱਢੇ ਨੇ ਅਤੇ ਵਿਸ਼ਨੂੰ ਜੀ ਨੇ ਆ ਕੇ ਰਤਨਾਂ ਦੀ ਵੰਡ ਕਰਕੇ ਉਸ ਝਗੜੇ ਨੂੰ ਨਿਪਟਾ ਤਾ। ਅਤੇ ਅੱਜ ਦੇ ਅੰਗ ਦੀ ਬਾਣੀ ਦੀ ਅਤੇ ਇਸ ਸ਼ਬਦ ਦੀ ਆਖਰੀ ਪੰਕਤੀ, ਕਹੈ ਨਾਨਕ ਛਪੈ ਕਿਉਂ ਛਪਿਆ ਏਕੀ ਏਕੀ ਵੰਡ ਦੀਆ। ਪਰ ਨਾਨਕ ਆਖਦਾ ਹੈ ਕਿ ਨਿਰੇ ਇਹ ਰਤਨ ਵੰਡਣ ਨਾਲ ਪਰਮਾਤਮਾ ਦੀ ਕਿਹੜੀ ਵਡਿਆਈ ਬਣ ਗਈ, ਉਸ ਦੀਆਂ ਵਡਿਆਈਆਂ ਤਾਂ ਉਸ ਦੀ ਰਚੀ ਕੁਦਰਤ ਵਿੱਚੋਂ ਥਾਂ ਥਾਂ ਦਿਸ ਰਹੀਆਂ ਨੇ। ਉਹ ਭਾਵੇਂ ਆਪਣੀ ਕੁਦਰਤ ਦੇ ਵਿੱਚ ਲੁਕਿਆ ਹੋਇਆ ਹੈ ਪਰ ਲੁਕਿਆ ਰਹਿ ਨਹੀਂ ਸਕਦਾ, ਪ੍ਰਤੱਖ ਉਸ ਦੀ ਬੇਅੰਤ ਕੁਦਰਤ ਦੱਸ ਰਹੀ ਹੈ ਕਿ ਉਹ ਬਹੁਤ ਤਾਕਤਾਂ ਦਾ ਮਾਲਕ ਹੈ। ਪਰਮਾਤਮਾ ਦੀ ਤਾਕਤ ਨੂੰ ਅਸੀਂ ਸਿਰਫ ਇੱਕ ਝਗੜਾ ਨਿਬੇੜਨ ਤੱਕ ਸੀਮਤ ਨਹੀਂ ਕਰ ਸਕਦੇ, ਇਹ ਭਾਵ ਹੈ। ਸੋ ਇਸ ਦੇ ਨਾਲ ਹੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 350ਵੇਂ ਅੰਗ ਦੀ ਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਅੱਜ ਦੀ ਬਾਣੀ ਦੇ ਵਿੱਚ ਅਸੀਂ ਇੱਕ ਤਾਂ ਇਹ ਪੜ੍ਹਿਆ ਕਿ ਜੋ ਵੀ ਬੋਲਿਆ ਜਾ ਰਿਹਾ ਹੈ ਇਸ ਜਗਤ ਦੇ ਵਿੱਚ, ਜੋ ਵੀ ਸੁਣਿਆ ਜਾ ਰਿਹਾ ਹੈ, ਜੋ ਵੀ ਵਰਤ ਰਿਹਾ ਹੈ, ਸਭ ਪਰਮਾਤਮਾ ਆਪ ਕਰ ਰਿਹਾ ਹੈ। ਸਭ ਕੁਝ ਵਾਪਰਨ ਦੇ ਪਿੱਛੇ ਉਹਦੀ ਰਜ਼ਾ ਹੈ, ਉਹਦੀ ਰਜ਼ਾ ਤੋਂ ਬਿਨਾਂ ਕੁਝ ਵੀ ਨਹੀਂ ਹੋ ਰਿਹਾ। ਫਿਰ ਭਗਤੀ ਅਤੇ ਤਪ ਦੀ ਗੱਲ ਹੋਈ ਕਿ ਅਸਲੀ ਭਗਤੀ ਜਾਂ ਅਸਲੀ ਤਪ ਉਹ ਨਹੀਂ ਕਿ ਤੁਸੀਂ ਪੈਰਾਂ ਦੇ ਵਿੱਚ ਘੁੰਗਰੂ ਪਾ ਲਵੋ, ਸਾਜ਼ ਵਜਾ ਲਵੋ ਅਤੇ ਨੱਚਣ ਲੱਗ ਜਾਵੋ, ਖੁਸ਼ ਹੋ ਜਾਵੋ ਸਿਰਫ ਨੱਚਣ 'ਤੇ। ਇਹ ਨਹੀਂ ਕਿ ਤੁਹਾਨੂੰ ਜੋ ਖੁਸ਼ੀ ਹੋ ਰਹੀ ਹੈ ਉਹ ਨੱਚਣ ਕਰਕੇ ਖੁਸ਼ੀ ਹੋ ਰਹੀ ਹੈ ਅਤੇ ਤੁਸੀਂ ਕਹੋ ਕਿ ਪਰਮਾਤਮਾ ਦੀ ਅਸੀਂ ਭਗਤੀ ਕਰ ਰਹੇ ਹਾਂ। ਨਹੀਂ, ਅਸਲੀ ਭਗਤੀ ਉਹ ਹੈ ਜਦੋਂ ਤੁਸੀਂ ਨੱਚੋ ਪਰਮਾਤਮਾ ਦੀ ਖਾਤਰ, ਤਾਂ ਖੁਸ਼ੀ ਨੱਚਣ 'ਚੋਂ ਨਹੀਂ, ਖੁਸ਼ੀ ਪਰਮਾਤਮਾ ਦੇ ਨਾਲ ਹੋ ਰਹੇ ਮਿਲਾਪ 'ਚੋਂ ਪੈਦਾ ਹੋਵੇ। ਆਪਣੇ ਮਨ ਦੇ ਰਸ ਦੇ ਲਈ, ਮਨ ਦੇ ਆਨੰਦ ਦੇ ਲਈ ਨਾ ਨੱਚੋ, ਪਰਮਾਤਮਾ ਦੇ ਨਾਲ ਸਾਂਝ ਬਣਾਉਣ ਦੇ ਲਈ ਨੱਚੋ। ਅਤੇ ਆਖਰੀ ਵਾਲਾ ਜੋ ਸ਼ਬਦ ਅਸੀਂ ਅੱਜ ਦੇ ਅੰਗ ਦੀ ਬਾਣੀ ਦੇ ਵਿੱਚ ਪੜ੍ਹਿਆ, ਉਹਦੇ ਵਿੱਚ ਪਰਮਾਤਮਾ ਦੀਆਂ ਤਾਕਤਾਂ ਦੀ ਗੱਲ ਹੋਈ। ਰਾਮ, ਕ੍ਰਿਸ਼ਨ ਅਤੇ ਵਿਸ਼ਨੂੰ ਜੀ, ਇਹਨਾਂ ਤਿੰਨਾਂ ਦੀ ਉਦਾਹਰਣ ਲੈ ਕੇ ਤਿੰਨਾਂ ਵੱਲੋਂ ਕੀਤੇ ਗਏ ਵੱਖ ਵੱਖ ਕਾਰਨਾਮਿਆਂ ਨੂੰ ਉਦਾਹਰਣ ਦੇ ਤੌਰ 'ਤੇ ਵਰਤ ਕੇ ਗੁਰੂ ਜੀ ਨੇ ਸਮਝਾਉਣਾ ਕੀਤਾ ਹੈ ਕਿ ਜੇ ਇਹ ਭਗਵਾਨ ਹਨ ਅਤੇ ਭਗਵਾਨਾਂ ਦੀ ਇਹ ਕਾਰਗੁਜ਼ਾਰੀ ਹੈ, ਅਤੇ ਗੁਰੂ ਜੀ ਇਹ ਕਹਿ ਰਹੇ ਨੇ ਕਿ ਅਸੀਂ ਇਹ ਨਹੀਂ ਮੰਨ ਸਕਦੇ ਕਿਉਂਕਿ ਜੋ ਭਗਵਾਨ ਹੈ, ਜੋ ਪਰਮਾਤਮਾ ਹੈ, ਉਹਦੀ ਤਾਕਤ ਬੇਅੰਤ ਹੈ। ਇਹਨਾਂ ਛੋਟੀਆਂ ਛੋਟੀਆਂ ਗੱਲਾਂ, ਕਿਸੇ ਨਾਗ ਨੂੰ ਵੱਸ ਵਿੱਚ ਕਰ ਲੈਣਾ, ਕਿਸੇ ਇਨਸਾਨ ਨੂੰ ਮਾਰ ਦੇਣਾ, ਇਹਨਾਂ ਛੋਟੀਆਂ ਛੋਟੀਆਂ ਸਧਾਰਨ ਜਿਹੀਆਂ ਗੱਲਾਂ ਤੋਂ ਕਿਤੇ ਜ਼ਿਆਦਾ ਵੱਡੀ ਹੈ ਉਸ ਪਰਮਾਤਮਾ ਦੀ ਤਾਕਤ, ਜਿਸ ਨੇ ਕਿ ਇਹ ਸਾਰੀ ਸ੍ਰਿਸ਼ਟੀ, ਸ੍ਰਿਸ਼ਟੀ ਦੇ ਸਾਰੇ ਜੀਵ ਰਚੇ ਨੇ। ਉਹਨਾਂ ਦੀ ਜੋ ਨੱਥ ਹੈ ਉਹ ਆਪਣੇ ਹੱਥ ਵਿੱਚ ਰੱਖੀ ਹੋਈ ਹੈ, ਸਾਰੇ ਜੀਵਾਂ ਦੇ ਉੱਪਰ ਆਪਣਾ ਹੁਕਮ ਵਰਤਾਇਆ ਹੋਇਆ ਹੈ। ਸੋ ਉਮੀਦ ਕਰਦੇ ਹਾਂ ਅੱਜ ਦੀ ਬਾਣੀ ਦੇ ਵਿੱਚੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਏਗਾ। ਅਤੇ ਇੱਥੇ ਸਾਡੀ ਇਹ ਉਮੀਦ ਕਰਨੀ ਵੀ ਬਣਦੀ ਹੈ ਕਿ ਤੁਹਾਡੀਆਂ ਭਾਵਨਾਵਾਂ, ਧਾਰਮਿਕ ਭਾਵਨਾਵਾਂ ਜੋ ਹਨ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਠੇਸ ਨਹੀਂ ਪਹੁੰਚੀ ਹੋਏਗੀ। ਤਰਕ ਦੇ ਆਧਾਰ 'ਤੇ ਗੁਰੂ ਸਾਹਿਬ ਨੇ ਗੱਲ ਕੀਤੀ ਹੈ ਅਤੇ ਇਸ ਗੱਲ ਨੂੰ ਸਮਝਣਾ ਵੀ ਕੋਈ ਬਹੁਤਾ ਔਖਾ ਨਹੀਂ। ਸਿੱਧੀ ਜਿਹੀ ਸਧਾਰਨ ਜਿਹੀ ਗੱਲ ਇਹ ਹੈ ਕਿ ਜਿਸ ਪਰਮਾਤਮਾ ਨੇ ਇੰਨੀ ਵੱਡੀ ਸ੍ਰਿਸ਼ਟੀ ਰਚੀ, ਉਹਦੀ ਵਡਿਆਈ ਕਿਸੇ ਛੋਟੇ ਜਿਹੇ ਕੰਮ 'ਤੇ ਅਸੀਂ ਨਹੀਂ ਕਰ ਸਕਦੇ, ਛੋਟੇ ਜਿਹੇ ਕੰਮ ਤੱਕ ਉਹਦੀ ਵਡਿਆਈ ਨੂੰ ਅਸੀਂ ਸੀਮਤ ਨਹੀਂ ਕਰ ਸਕਦੇ। ਸੋ ਇੱਥੇ ਹੀ ਅੱਜ ਦੀ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।